जड़ा ना जी बाद नू बादी जड़ी मज हो गई ना जी उन्हें थान मारना है जी जी बादी मज नहीं बीमार होना है जी जी बादी मज नहीं दूध घट देना है अच्छा इनका बाद का कंट्रोल करना पैंदा बाद ही मैं रसर ले जाती जबरदस्त हो गया अच्छा सर एंड एक क्वेश्चन है उस बाद जरा जानवरों का शौक करने जानवर बखाने कि एक जी है तुसी की समझते हो कि एक जी जोटी है कटी है ਉਹਨੂੰ ਕਿਤਨੀ ਏਜ ਦੇ ਵਿੱਚ ਕ੍ਰਾਸ ਕਰਵਾਉਣਾ ਚਾਹੀਦਾ ਤੁਹਾਡੇ ਕੋਲ ਕੀ ਹੈ ਕਿਸ ਤਰ੍ਹਾਂ ਮਤਲਬ ਤੁਸੀਂ ਕਿਤਨੀ ਉਮਰ ਦੇ ਵਿੱਚ ਤੁਹਾਡੀ ਜੋਟੀ ਤਿਆਰ ਹੁੰਦੀ ਰੈਡੀ ਟੂ ਇਨਸੈਮੀਨੇਟ ਹੋ ਜਾਂਦੀ ਅਸੀਂ ਜਿਹੜੀ ਜੋਟੀ ਹੁੰਦੀ ਨਾ ਜੀ 2.5 ਸਾਲ ਤੋਂ ਪਹਿਲੇ ਕ੍ਰਾਸ ਕਰਾਉਂਦੇ ਹੀ ਨਹੀਂ ਅੱਛਾ ਜਿਹੜੀ ਮੱਝ ਦੁੰਦੀ ਹੋ ਜਾਵੇ ਨਾ ਜੀ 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 ਜੋਟੀ ਉਹਨੂੰ ਜੋਟਾ ਛੱਡੋ ਉਹ ਹੀ ਆਦੇ ਸਟ੍ਰਕਚਰਸ ਕਾਇਮ ਕਰੇਗੀ ਅੱਛਾ ਛੋਟੀ ਮੱਝ ਨੂੰ ਛੋਟੀ ਜਾਨਵਰਾਂ ਨੂੰ ਤੁਸੀਂ ਜੋਟਾ ਛੱਡ ਦਿਓਗੇ ਤਾਂ ਉਹ ਫਿਰ ਆਦੀ ਬਾਡੀ ਨਹੀਂ ਬਣਾਏ ਅੱਛਾ ਨੀਲੀ ਤੇ ਮੱਝਾਂ ਹੁਣ ਥੋੜੀਆਂ ਜੀਆਂ ਛੋਟੀਆਂ ਕਿਉਂ ਲੱਗਦੀਆਂ ਨੇ ਜੀ ਜੀ ਇੱਕ ਤਾਂ ਮੱਝਾਂ ਨੂੰ ਖੁਰਾਕ ਨਹੀਂ ਦਿੰਦੇ ਜੀ ਜੀ ਇੱਕ ਮੱਝਾਂ ਜਿਹੜੀਆਂ ਨਾ ਜੀ ਉਹਨਾਂ ਨੂੰ ਜਲਦੀ ਕ੍ਰਾਸ ਕਰਾ ਲੈਂਦੇ ਪਹਿਲੇ ਬਜ਼ੁਰਗ ਐਵੇਂ ਨਹੀਂ ਕਰਦੇ ਸਨ ਠੀਕ ਹੈ ਨਾ ਜੀ ਬਜ਼ੁਰਗ ਜਿਹੜਾ ਸਨ ਨਾ ਇੱਕ ਤਾਂ ਇਹ ਹੁੰਦਾ ਸੀ ਕਿ ਦੁੱਧ ਦਾ ਉਸ ਲੇਡਾ ਹੁੰਦਾ ਕੋਣੀਆਂ ਲੱਗ ਤਿੰਨ ਤਿੰਨ ਮੱਝਾਂ ਚੁੱਕ ਜਾਂਦੀ ਸੀ ਮੱਝ ਅੱਛਾ ਤੇ ਦੁੰਦੀ ਤੋਂ ਪਹਿਲੇ ਚੌਗੀ ਦੁੰਦੀ ਤੋਂ ਪਹਿਲੇ ਮੱਝ ਤੇ ਜੋਟਾ ਛੱਡਦੇ ਹੀ ਨਹੀਂ ਹੈ ਸਰ ਗਾਵਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਬਾਡੀ weight ਪੂਰਾ ਹੋ ਜਾਵੇ ਉਦੋਂ ਉਹਨੂੰ ਇਨਸੈਮੀਨੇਟ ਕਰ ਦਿੱਤਾ ਜਾਂਦਾ ਜਿਹੜਾ ਗਾਵਾਂ ਦਾ ਸਿਸਟਮ ਹੈ ਨਾ ਜੀ ਉਮਰ ਜਦ ਵੱਖਰਾ ਹੈ ਅੱਛਾ ਗਾਂ ਨੂੰ ਤੁਸੀਂ ਜਿਹੜਾ ਨਾ ਜੀ ਉਹਨੂੰ ਤੁਸੀਂ 1-3 ਇੱਕ ਗਾਂ ਜਿਹੜੀ ਤੁਸੀਂ ਵਲੈਤੀ ਗਾਂ ਮਾਰੂ ਖਰੀਦਦੇ ਜੇ ਇੱਕ ਤੱਕ ਚੰਗੀ ਗਾਂ ਨੇ ਤੁਸੀਂ ਕਮ ਸੇ ਕਮ 10 ਲੱਖ ਰੁਪਏ ਭਾਰ ਦੇ ਆਦੇ ਇਸੇ ਤਰ੍ਹਾਂ ਹੀ ਠੀਕ ਹੋ ਗਿਆ ਇਸੇ ਤਰ੍ਹਾਂ ਹੀ ਅਗਰ 10 ਲੱਖ ਰੁਪਏ ਤੁਸੀਂ ਗਾਂ ਦਾ ਉਸ ਦੇ ਦਿੱਤਾ ਜੇ ਤੇ ਉਹ ਗਾਂ ਜ਼ਿਆਦਾ ਜ਼ਿਆਦਾ ਕਿੰਨੇ ਸੂਵੇ ਦੇਵੇਗੀ 3-4 ਜੇ ਠੀਕ ਹੈ ਜੀ ਜੇ 3-4 ਸੂਵੇ ਵਿੱਚ ਤੁਸੀਂ 10 ਲੱਖ ਰੁਪਏ ਕਢਾ ਵਾਦਾ ਕਮਾਲ ਹੋਗੇ ਜੇ ਨਹੀਂ ਕਮਾਇਆ ਜਾਣਾ ਇਸੇ ਤਰ੍ਹਾਂ ਅਗਰ ਜੋ ਪੈਸੇ ਪੂਰੇ ਹੀ ਕਰ ਜਾਂਦੀ ਹੈ ਗਾਂ ਜੀ ਜੀ ਤੇ ਉਸ ਤੋਂ ਬਾਅਦ ਤੁਹਾਡੀ ਉਹ ਗਾਂ ਬੇੜੀ ਨਾਲ ਸੇਲ ਕਰਨੀ ਪੈਗੀ 3-4 ਸੂਵੇ ਤੋਂ ਬਾਅਦ ਜਾਂ 3-4 ਸੂਵੇ ਤੋਂ ਬਾਅਦ 3-4 ਸੂਵੇ ਤੋਂ ਬਾਅਦ ਗਾਂ ਕਰਨੀ ਅੱਛਾ ਗਾਂ ਜਿਹੜੀ ਹੈ 3-4 ਸੂਵੇ ਕਿੰਨਾ ਦੁੱਧ ਦੇ ਲੈਗੀ 10000 ਲੀਟਰ ਜਿਹੜੀ ਹੈ ਗਾਂ ਇੱਕ ਸੂਵੇ ਤੇ ਦਿੰਦੀ ਹੈ 4 ਸੂਵੇ ਚੋਂ ਕਿੰਨਾ 40000 ਲੀਟਰ ਦੇ ਲੈਗੀ ਜਾਂ ਔਰ ਉਹ ਬਹੁਤ ਅੱਛੀ ਗਾਂ ਬਹੁਤ ਅੱਛੀ ਗਾਂ ਠੀਕ ਹੋ ਗਿਆ ਤੇ ਜਿਹੜੀ ਨੀਲੀ ਦੀ ਮੱਝ ਹੈ ਜਾਂ ਉਹ 3500 ਲੀਟਰ ਵੀ ਦੁੱਧ ਦੇਵੇ 4000 ਲੀਟਰ ਵੀ ਦੁੱਧ ਦੇਵੇ ਇੱਕ ਸੂਏ ਦਾ ਤੇ ਨੀਲੀ ਦੀ ਮੱਝ ਤਾਂ ਜਿਹੜੀ ਹੈ ਨਾ ਜੀ ਉਹ 10 ਸੂਏ ਛੱਡ ਤੇ 20 ਸੂਏ ਮੇਰੇ ਕੋਲ ਖੋਤੀ ਏ ਅੱਛਾ ਗਾਂ ਵਧੀ ਕੇ ਮੱਝ ਵਧੀ ਦੁੱਧ ਚ ਉਮਰ ਵਿੱਚ ਗਾਂ ਨੇ ਦੁੱਧ ਵਧ ਦਿੱਤਾ ਕਿ ਮੱਝ ਨੇ ਦੁੱਧ ਵਧ ਦਿੱਤਾ ਹਾਂਜੀ ਅਜੇ ਤੁਸੀਂ ਮੱਝ ਨਾਲੋਂ ਗਾਂ ਨਾਲੋਂ ਮੱਝ ਵਧਾ ਦਿੱਤੀ ਨਹੀਂ ਉਹ ਵੇਖੋ ਨਾ ਮੇਰੀ ਗੱਲ ਸੁਣੋ ਤੇ ਇਹ ਮੁੜ ਕਿਵੇਂ ਆਪ ਇਸ ਹਿਸਾਬ ਕਰ ਲਓ ਮੱਝ ਵਧੀ ਕੇ ਗਾਂ ਵਧੀ ਜਿਹੜੀ ਪੰਜ ਤੁਸੀਂ 25-25 ਮਹੀਆਂ ਇੱਕ ਬੰਦਾ ਖਰੀਦ ਲੈਂਦਾ ਹੈ ਉਹ ਸਾਰੀ ਉਮਰ ਤੇ ਉਹਦੇ ਪੋਤਰਿਆਂ ਤੋਂ ਵੀ ਉਹ ਨਹੀਂ ਮੁੱਕਦੀ ਇਸੇ ਤਰ੍ਹਾਂ ਹੀ ਤੇ ਜਿਹੜੀ ਤੁਸੀਂ ਮੱਝ ਗਾਂ ਲੈ ਆਸੋ ਜੇ ਉਹ ਗਾਂ ਜਿਹੜੀ ਹੈ ਨਾ ਜੀ ਉਹ 4 ਸੂਏ ਤੋਂ ਬਾਅਦ ਤੁਹਾਨੂੰ ਸਾਰਾ ਫਾਰਮ ਹੀ ਵੇਚਣਾ ਪਏਗਾ ਜੇ ਉਹ ਤਬਦੀਲ ਕਰਨਾ ਸਾਰਾ ਫਾਰਮ ਹੀ ਵੇਚਣਾ ਪਏਗਾ ਤੇ ਹਰ ਵਾਰੀ ਨਵੀਆਂ ਬਾਰੂ ਲਿਆਉਣੀਆਂ ਨੇ ਕਿ ਅਸੀਂ ਠੇਕਾ ਕੀਤਾ ਹੋਇਆ ਕਿ ਸਾਰੀ ਕਮਾਈ ਕਾ ਤੇ ਅੰਗਰੇਜ਼ਾਂ ਨੂੰ ਦੇਵਣੀ ਹੈ ਸਾਡੀ ਅਕਲ ਨਹੀਂ ਕੰਮ ਸਾਡਾ ਕਰਦੀ ਪਈ ਸਰ ਇਹ ਮਿਸਕਨਸੈਪਸ਼ਨ ਪਾਈ ਜਾਂਦੀ ਕਿਉਂਕਿ ਲੋਕ ਜਿਹੜੇ ਨਾ ਉਹ ਇੱਕ ਸੂਏ ਦਾ ਜਾਂ ਡੇਲੀ ਦਾ ਦੁੱਧ ਵੇਖਦੇ ਲਾਈਫ ਪੀਰੀਅਡ ਦਾ ਨਹੀਂ ਚੈੱਕ ਆ ਤੁਸੀਂ ਵੇਖੋ ਜੀ ਤੁਸੀਂ ਜਾਣਦੇ ਆਂਦੇ ਜੀ ਜੀ ਮਰਗ ਮੈਂ ਵੀ ਇੱਥੇ ਰਹਿਣਾ ਮੈਨੂੰ ਜੀ ਆ ਕਿੰਨੇ ਫਾਰਮ ਮਤਲਬ ਖਤਮ ਹੋਏ ਨੇ ਜੀ ਬੇਸ਼ੁਮਾਰ ਫਾਰਮ ਗਾਵਾਂ ਦੇ ਖਤਮ ਹੋ ਗਏ ਜੀ ਜੀ ਨੀਲੀਆਂ ਵੇਚਣੇ ਪੈ ਗਏ ਫਰੀਜ਼ਨ ਗਾਵਾਂ ਦੇ ਜੀ ਇਹ ਨੀਲੀ ਦੇ ਮਹੀਆਂ ਜਿਹੜੀਆਂ ਨੇ ਜਾਂ ਜੇ ਰਾਵੀ ਦੇ ਮਹੀਆਂ ਨੇ ਜਾਂ ਨੀਲੀ ਦੇ ਮਹੀਆਂ ਨੇ ਜੀ ਇਹ ਉਵੇਂ ਹੀ ਫਿਰਦੀਆਂ ਨੇ ਜਿਵੇਂ ਅੱਗੇ ਨੇ ਇਸੇ ਤਰ੍ਹਾਂ ਹਾਂਜੀ ਇੱਕ ਬੰਦੇ ਦੀ ਰੱਖੀਆਂ ਨੇ 20-25 ਮਹੀ ਜਾਂ ਉਸ ਨੇ ਅੱਗੇ ਆਪਣੇ ਬੱਚੇ ਫਿਰਦੀਆਂ ਨੇ ਉਹ ਵਧੀਆਂ ਵੀ ਪਈਆਂ ਨੇ ਦੁੱਧ ਵੀ ਦਿੰਦੀਆਂ ਪਈਆਂ ਨੇ ਫਿਰ ਇਹ ਕਹਿੰਦਾ ਦੁੱਧ ਵੀ ਡਬਲ ਫੈਟ ਵਾਲਾ ਹੈ ਦੁੱਧ ਵੀ ਇਹਨਾਂ ਡਬਲ ਫੈਟ ਵਾਲਾ ਹੈਗਾ ਨਾਲ ਇਹਦੇ ਸੂਏ ਵੀ ਹੈਗੇ ਨੇ ਜ਼ਬਰਦਸਤ ਹੋਗਾ ਜ਼ਬਰਦਸਤ ਤੁਸੀਂ ਐਵਰੇਜ ਵੇਖੋ ਨਾ ਤੁਸੀਂ ਨੀਲੀ ਦੀ ਮੱਝ ਕਿਵੇਂ ਤੁਸੀਂ ਗਾਂ ਵਧ ਸਕਦੀ ਹੈ ਬਿਲਕੁਲ ਵਧ ਸਕਦੀ ਹੀ ਨਹੀਂ ਕਿਸੇ ਤਰੀਕੇ ਨਹੀਂ ਵਧ ਸਕਦੀ ਨਾ ਉਹਦਾ ਫੈਟ ਕੋਣੀ ਨਾਲ ਦੁੱਧ ਬਿਮਾਰੀ ਵਾਲਾ ਹੁੰਦਾ ਉਹਦੇ ਵਿੱਚ 5 ਕਿਸਮ ਦੀਆਂ ਬਿਮਾਰੀਆਂ ਨੇ ਆ ਜਿਹੜਾ ਬੰਦੇ ਨੂੰ ਪਾਗਲ ਕਰਦੀ ਹੈ ਉਹ ਵੀ ਜਰਾ ਸੀਮ ਹੁੰਦੇ ਚਲ ਯੂਰਪ ਤਾਂ ਸਾਰਾ ਜਿਹੜਾ ਹੈ ਨਾ ਜੀ ਉਹ ਆ ਰਿਹਾ ਦੁੱਧ ਨੂੰ ਪਲਾਂਟ ਕਰਤੇ ਆ ਰਹੇ ਆਵਾਮ ਨੂੰ ਪਵਾਉਂਦਾ ਜੀ ਤੇ ਅਸੀਂ ਬਿਮਾਰ ਹੋਵਨ ਦੇ ਵੀ ਪੈਸੇ ਦਿੰਨੇ ਆ ਅੰਗਰੇਜ਼ ਨੂੰ ਤੇ ਮੁਰ ਤੰਦਰੁਸਤ ਹੋਵਨ ਦੇ ਪੈਸੇ ਵੀ ਦਿੰਨੇ ਆ ਅੰਗਰੇਜ਼ ਨੂੰ ਇਸੇ ਤਰ੍ਹਾਂ ਹਾਂਜੀ ਅਸੀਂ 100 ਸਾਲ ਹੋਰ ਵੀ ਗੁਲਾਮੀ ਉਹਨਾਂ ਦੀ ਕਰਨੀ ਹੈ ਮੈਂ ਆਦੇ ਦੋਸਤਾਂ ਨਾਲ ਸੋ ਕੱਲ ਤੂੰ ਕੰਮ ਲਾਓ ਜੀ ਜੀ ਗੁੱਡ ਮੈਂ ਸਭ ਥੋੜਾ ਜਿਹਾ ਸੰਮਝ ਜਾਂਦਾ ਜ਼ਰਾ ਸ਼ੋਕ ਕਰਵਾ ਜੀ ਸਰ ਇਸ ਦੇ ਬਾਰੇ ਥੋੜਾ ਜਿਹਾ ਸਾਨੂੰ ਦੱਸ ਦਿਓ ਇਹ ਜੀ ਮੇਰੀ ਨੁਕਰੀ ਮੱਝ ਹੈ ਜੀ ਨੁਕਰੀ ਮੱਝ ਅੱਛਾ ਇਹ ਨੁਕਰੀ ਦੀ ਧੀ ਹੈ ਜੀ ਅੱਛਾ ਪਹਿਲਣ ਹੈ ਅੱਛਾ ਮੂੰਹ ਚ ਚੌਗੀ ਹੈ ਅੱਛਾ ਅੱਛਾ ਤੇ ਸਰ ਇਹ ਕੀ ਹਿਸਟਰੀ ਹੈ ਨੁਕਰੀਆਂ ਦੀ ਮਤਲਬ ਇਹ ਤੁਹਾਡੀ ਆਪਣੀ ਲਾਈਨ ਹੈ ਨਹੀਂ ਇਹ ਬਾਬੇ ਸ਼ਬਾਜ਼ ਖਾਨ ਰੱਥ ਦੀ ਲਾਈਨ ਹੈ ਜੀ ਅੱਛਾ ਬਾਬੇ ਸ਼ਬਾਜ਼ ਖਾਨ ਨਾਲ ਸਾਡਾ ਤਲਕ ਸੀ ਬੜਾ ਪੁਰਾਣਾ ਅੱਛਾ ਤੇ ਬਾਬੇ ਸ਼ਬਾਜ਼ ਖਾਨ ਦੇ ਕੋਲ ਅਸੀਂ 80 ਚ ਜੋਟਾ ਤੇ ਇੱਕ ਮੱਝ ਲਈਏ ਉਹਦੇ ਚ ਨੁਕਰੀਆਂ ਬਣੀਆਂ ਨੇ ਅੱਛਾ 80 ਤੋਂ ਅੱਗੇ ਤੁਸੀਂ ਜਿਹੜੀ ਹੈ 80 ਤੋਂ ਅੱਗੇ ਸਾਡੇ ਕੋਲ ਆਈ ਹੈ ਫਿਰ ਉਹਨਾਂ ਨੇ ਜਿਹੜੇ ਔਲਾਦ ਨੂੰ ਸ਼ੌਕ ਨਹੀਂ ਰਿਹਾ ਅੱਛਾ ਇਹ ਫਿਰ ਨੁਕਰੀਆਂ ਸਾਡੇ ਕੋਲ ਵਧੀਆਂ ਨੇ ਇਹ ਪਿਓਰ ਤੋਂ ਉਹਨਾਂ ਦੀ ਬਾਬੇ ਸ਼ਬਾਜ਼ ਖਾਨ ਰੱਥ ਦੀ ਅੱਛਾ ਮੈਂ ਤੇ ਨਾ ਇੱਕ ਬੜਾ ਨਾ ਇੰਟਰਸਟਿੰਗ ਜਿਹਾ ਸਵਾਲ ਮੇਰੇ ਮਾਈਂਡ 'ਚ ਆ ਗਿਆ ਕਿ ਤੁਸੀਂ ਨੀਲੀ ਦੇ ਉੱਤੇ ਕਿਹੜੇ ਕਿਹੜੇ ਘਰ ਦੀ ਬਰੀਡਿੰਗ ਦੇ ਉੱਤੇ ਸੈਟੀਸਫਾਈ ਰਹੇ ਹੋ ਮਤਲਬ ਜਿਨ੍ਹਾਂ ਨੇ ਬਰੀਡਿੰਗ ਤੋਂ ਬੜਾ ਅੱਛਾ ਕੰਮ ਕੀਤਾ ਔਰ
ਮੱਝ ਨੂੰ ਪ੍ਰਮੋਟ ਕੀਤਾ? ਬਰੀਡਿੰਗ ਦੇ ਵਿੱਚ ਸਾਰਿਆਂ ਨਾਲੋਂ ਸਭ ਜਿਹੜਾ ਮੈਂ ਮੁਤਾਸਰ ਹੋਇਆ ਨਾ ਜਿਸ ਘਰਾਨੇ ਤੋਂ ਜੀ ਜੀ, ਉਹ ਸੀ ਬਾਬਾ ਸ਼ਿਬਾਦ ਸਿੰਘ ਰੱਥ। ਅੱਛਾ, ਉਸ ਤੋਂ ਬਾਅਦ ਮੈਂ ਜਿਹੜਾ ਮੁਤਾਸਰ ਹੋਇਆ ਨਾ ਜੀ, ਉਹ ਸੀ ਪੀਰ ਨਵਾਬ ਬੋਦਲਾ। ਜ਼ਬਰਦਸਤ, ਉਹ ਮੇਰਾ ਮਤਲਬ ਮਾਮੂ ਸਨ ਰਿਸ਼ਤੇ 'ਚ ਜੀ ਜੀ, ਅਤੇ ਮੈਂ ਉਹਨਾਂ ਤੋਂ ਬੜਾ ਮੁਤਾਸਰ ਹੋਇਆ। ਉਹਨਾਂ ਨੇ ਬੜਾ ਮੱਝ 'ਤੇ ਕੰਮ ਕੀਤਾ। ਉਸ ਤੋਂ ਪਹਿਲੇ ਜੀ ਜੀ ਸੁਣੀ ਸੁਣਾਈ ਗੱਲ ਹੈ, ਮੈਂ ਜਿਹੜਾ ਨਾ ਜੀ ਉਹ ਵੇਖੀ ਨਹੀਂ। ਆਹਦੇ ਨੇ ਇੱਕ ਮੀਆਂ ਸ਼ਾਇਦ ਲਾਲੇਕਾ ਸੀ, ਉਹਨੇ ਬੜਾ ਕੰਮ ਕੀਤਾ। ਮੀਆਂ ਸੁਭਾਨ ਖਾਂ ਉਤਿਆਣਾ ਸੀ, ਉਹਨੇ ਬੜਾ ਕੰਮ ਕੀਤਾ। ਅਤੇ ਜਿਹੜਾ ਮੈਂ ਵੇਖਿਆ ਨਾ ਜੀ, ਉਹ ਇਹ ਬੰਦਾ ਪੀਰ ਨਵਾਬ ਬੋਦਲੇ ਨੇ ਬੜਾ ਕੰਮ ਕੀਤਾ, ਬੜੀ ਬੜੀ ਮੱਝ ਹੈ ਜੇ ਅੱਛੀ ਜਾਨ ਮੱਝ ਇੱਥੋਂ ਵੀ ਨੀਲੀ ਚੋਂ ਨਿਕਲੀ ਹੁੰਦਾ ਤਲਕ। ਮੈਂ ਤਾਂ ਪਿਆ ਤੁਸੀਂ ਖੁਰਾ ਚੋਕ ਲਓ, ਜਿਹੜੀ ਮੱਝ ਦਾ ਵੀ 20 ਲੀਟਰ ਉੱਤੇ ਦੁੱਧ ਦੋਸੀ ਹੁੰਦਾ, ਤੁਸੀਂ ਖੁਰਾ ਚੋਕ ਲਓ ਜੋ ਨਾ ਬੋਦਲਿਆਂ ਤੇ ਘਰ ਨੂੰ ਵੱਡੇ ਤੋਂ ਮੈਨੂੰ ਤਾਂ ਆਖਿਆ ਜੀ ਜੀ। ਲਾਡੀ ਬਰੀਡ ਹੈ ਲਾਡੀ ਮੱਝ। ਅੱਛਾ, ਅਤੇ ਇਹ ਦੂਸਰਾ ਸੂਆ ਜੀ ਹੁਣ ਸੂਈ ਹੈ ਮਾਸ਼ਾਅੱਲਾ। ਇਹਦਾ ਥਣ ਅਤੇ ਇਹਦਾ ਆਰਡਰ ਜਿਹੜਾ ਨਾ ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਅੱਛਾ, ਵੇਖੋ ਤੁਹਾਨੂੰ ਇੱਕ ਹੋਰ ਗੱਲ ਵੀ ਦੱਸਾਂ। ਅੱਛਾ, ਵੱਡੇ ਚੱਡਿਆਂ ਵਿੱਚ ਦੁੱਧ ਨਹੀਂ ਹੁੰਦਾ। ਅੱਛਾ, ਵੱਡੇ ਚੱਡਿਆਂ ਵਿੱਚ ਬਿਲਕੁਲ ਦੁੱਧ ਨਹੀਂ ਹੁੰਦਾ। ਅੱਛਾ, ਚੱਡੇ ਉਸ ਹੀ ਦੁੱਧ ਹੁੰਦਾ ਹੈ ਜਿਹੜੀ ਚੱਡੇ ਦੀ ਜਿਹੜੀ ਥਾਰਾਂ ਹੈ ਨਾ ਜੀ, ਥਾਰਾਂ ਚੱਡੇ ਦੀ ਥਾਰਾਂ ਹੋਣੀ ਚਾਹੀਦੀ ਹੈ। ਸਮਝ ਆ ਨਹੀਂ ਪਈ ਇਹ, ਚੱਡਾ ਅਸੀਂ ਨਾਲ ਬਿਲਕੁਲ ਕਸਾ ਹੋਣਾ ਚਾਹੀਦਾ। ਚੱਡੇ ਦੋ ਕਿਸਮ ਦੇ ਹੁੰਦੇ ਨੇ। ਅੱਛਾ, ਇੱਕ ਚੱਡਾ ਹੁੰਦਾ ਹੈ ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਨੇ ਕਿ ਚਾਰੇ ਥਣ ਵੱਖਰੇ ਵੱਖਰੇ ਜੀ ਜੀ। ਇੱਕ ਚੱਡਾ ਹੁੰਦਾ ਹੈ ਕਿ ਜਿਵੇਂ ਮਸ਼ਕ ਨਹੀਂ ਹੁੰਦੀ ਆ ਪਾਣੀ ਵਾਲੀ, ਪੁਰਾਣੇ ਹੁੰਦੀ ਸੀ ਮਾਸ਼ਕ ਕੋ ਲੰਬਾ ਲੰਬਾ ਚੱਡਾ, ਦੋਵੇਂ ਚੱਡੇ ਸੋਹਣੇ ਲੱਗਦੇ ਨੇ। ਇਹ ਦੋਵੇਂ ਚੱਡੇ ਨੀਲੀ 'ਚ ਪਾਏ ਜਾਂਦੇ ਨੇ। ਅੱਛਾ, ਲਟਕਿਆ ਚੱਡਾ ਜਿਹੜਾ ਉਹ ਲਟਕਿਆ ਚੱਡਾ ਜਿਹੜਾ ਨਾ ਜੀ ਉਹ ਨਹੀਂ ਦੁੱਧ ਦਿੰਦਾ, ਤੇ ਜਿਹੜਾ ਵੱਡਾ ਚੱਡਾ ਤੇ ਜਿਹੜਾ ਚੂਵਣ ਤੋਂ ਬਾਅਦ ਮੱਝ ਵੀ ਚੱਡੇ 'ਚ ਉਵੇਂ ਭਰੀ ਭਰੀ ਰਹਿ ਜਾਵੇ, ਉਹ ਮੱਝ ਦੇ ਚੱਡੇ 'ਚ ਗੋਸ਼ਤ ਹੁੰਦਾ, ਦੁੱਧ ਨਹੀਂ ਹੁੰਦਾ। ਮਤਲਬ ਇਹ ਕਿ ਜਾਨਵਰ ਦੀ ਸਿਲੈਕਸ਼ਨ ਦੇ ਵਿੱਚ ਇਹ ਬੜਾ ਅਹਿਮ ਕਿਰਦਾਰ ਹੈ ਕਿ ਚੱਡਾ ਵਿੱਚ ਭੱਜੇ ਨਾ। ਅੱਛਾ, ਬਿਲਕੁਲ ਭੱਜੇ ਨਾ, ਚੱਡਾ ਸਟਿਲ ਰਵੇ ਵਿੱਚ, ਐਂ ਜਿਵੇਂ ਨਾ ਐਂ ਕਸਾ ਕਸਾਇਆ ਰਵੇ, ਕਸਿਆ ਹੋਵੇ, ਕਸਾ ਕਸਾਇਆ ਰਵੇ। ਜ਼ਬਰਦਸਤ ਹੋ ਗਿਆ, ਆਹ ਮੈਂ ਕੱਢ ਹੀ ਲਿਆ ਮੁਰ। ਜ਼ਬਰਦਸਤ ਹੋ ਗਿਆ ਮਾਸ਼ਾਅੱਲਾ। ਅੱਛਾ ਜੀ, ਮੀਆਂ ਸਾਹਿਬ ਉਸ ਇਸ ਜੋਟੀ ਦੁਬਾਰਾ ਦੱਸੋ। ਇਹ ਕਾਲੜੀ ਮੈਂ ਜੀ ਕਾਲੜੀ। ਅੱਛਾ, ਇਹ ਵੀ ਹੁਣ ਦੂਸਰਾ ਸੂਆ ਸੂਈ ਆਈ ਟੁਰ। ਉਸ ਦੇ ਚੱਡੇ ਦੀ ਅਤੇ ਇਹਦੇ ਚੱਡੇ ਦੀ ਬਣਾਵਟ ਦਾ ਫਰਕ ਹੈ, ਤੁਸੀਂ ਵੇਖੋ ਨਾ ਕਿ ਇਹਦਾ ਚੱਡਾ ਚੌਰਸ ਹੈ। ਅੱਛਾ, ਅਸੀਂ ਪੜ੍ਹ ਲਿਸ਼ ਤੇ ਟੁਰ। ਅੱਛਾ, ਇਹਦਾ ਚੱਡਾ ਜਿਹੜਾ ਨਾ ਜੀ ਉਹ ਕਸਾ ਹੋਇਆ, ਮਤਲਬ ਚੌਰਸ ਹੈ, ਚੌਰਸ ਵਿਰਲਾ ਚੱਡਾ ਖੁੱਡਾ ਪੁੱਠਾ। ਅੱਛਾ, ਜ਼ਬਰਦਸਤ ਹੋ ਗਿਆ। ਮਤਲਬ ਇਹ ਕਿ ਨੀਲੀ ਦੇ ਵਿੱਚ ਬਹੁਤ ਵੱਡੇ ਲੰਬੇ ਚੱਡੇ ਜਾਂ ਉਹ ਜਿਹੜਾ ਉਹ ਇਹ ਚੀਜ਼ਾਂ ਘੱਟ ਨੇ। ਮੈਂ ਅਰਜ਼ ਕਰਦਾ ਪਿਆ ਕਿ ਜਿਹੜਾ ਵੱਡਾ ਚੱਡਾ ਉਸ ਨਾ ਬਹੁਤ ਵੱਡਾ ਚੱਡਾ, ਉਸ ਚੱਡੇ 'ਚ ਗੋਸ਼ਤ ਹੋਏਗਾ, ਉਹ ਜਾਨਵਰ ਗੋਸ਼ਤ ਵਾਲਾ ਹੁੰਦਾ ਹੈ, ਉਹ ਦੁੱਧ ਵਾਲਾ ਹੁੰਦਾ ਹੀ ਨਹੀਂ। ਜ਼ਬਰਦਸਤ ਹੋ ਗਿਆ। ਅੱਛਾ, ਦੁਨੀ ਕੋਲੀ ਦੇ ਉੱਤੇ ਤੁਸੀਂ ਪਹਿਲੇ ਗੱਲ ਕਰ ਰਹੇ ਹੋ ਕਿ ਦੁਨੀ ਕੋਲੀ ਨਹੀਂ ਹੁੰਦੀ। ਹਾਂ, ਇਸ ਦੇ ਉੱਤੇ ਵੀ ਥੋੜ੍ਹਾ ਦੱਸ ਦਿਓ ਇਸ ਵਿੱਚ ਕੀ ਜਿਹੜੀ ਕੋੜੀ ਹੈ ਨਾ ਜੀ। ਜੀ ਜੀ, ਕੋੜੀ ਉਸ ਮੱਝ ਦੀ ਹੋਏਗੀ ਜਿਹੜੀ ਜਿਸ ਮੱਝ ਜਿਹੜੀ ਨਾ ਗੋਸ਼ਤ ਵਾਲੀ ਮੱਝ ਹੋਏਗੀ। ਅੱਛਾ, ਉਹਨੇ ਗੋਸ਼ਤ ਬਣਾਉਣਾ, ਉਹਨੇ ਦੁੱਧ ਨਹੀਂ ਬਣਾਉਣਾ। ਅੱਛਾ, ਮਤਲਬ ਇਹ ਕੋਲੀ ਦੁਨੀ ਤੋਂ ਪਾ ਕੇ ਇਸ ਵਾਸਤੇ ਜਾਨਵਰ ਜਿਹੜਾ ਉਹ ਰੱਖਿਆ ਜਾਂਦਾ ਹੈ ਕਿ ਇਹਦਾ ਜਿਹੜੀ ਖੁਰਾਕ ਖਾ ਕੇ ਇਹ ਕਨਵਰਟ ਕਰਦਾ ਦੁੱਧ ਵਿੱਚ, ਦੁੱਧ 'ਚ ਕਨਵਰਟ ਕਰਦਾ, ਤੇ ਜਿਹੜੀ ਕੋੜੀ ਵਾਲੀ ਮੱਝ ਹੋਏਗੀ ਉਹ ਗੋਸ਼ਤ 'ਚ ਕਨਵਰਟ ਕਰੇਗੀ, ਗੋਸ਼ਤ 'ਚ ਕਰੇਗੀ। ਜ਼ਬਰਦਸਤ, ਇਹ ਇੱਕ ਪੁਆਇੰਟ ਹੁੰਦਾ ਸੀ। ਅੱਛਾ ਅੱਛਾ ਅੱਛਾ, ਸਰ ਵੱਖੀ ਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ, ਉਹ ਉਸ ਦੇ ਬਾਰੇ ਦੱਸੋ ਕਿ ਵੱਖੀ ਵੱਡਾ, ਮਤਲਬ ਉਸ ਦੀ ਸਪੇਸ ਜ਼ਿਆਦਾ ਹੋਣੀ ਚਾਹੀਦੀ, ਥੋੜ੍ਹੀ ਹੋਣੀ ਚਾਹੀਦੀ? ਛੋਟੀ ਵੱਖੀ ਪਸੰਦ ਕੀਤੀ ਜਾਂਦੀ ਹੈ। ਅੱਛਾ, ਵਜ੍ਹਾ ਵੱਡੀ ਵੱਖੀ ਨਹੀਂ ਹੋਣੀ ਚਾਹੀਦੀ। ਹੁਣ ਲੋਕਾਂ ਕੋਲ ਵਜ੍ਹਾ ਪੁੱਛੀਏ ਨਾ ਤਾਂ ਉਹ ਪਤਾ ਕੀ ਰੀਜ਼ਨ ਪੇਸ਼ ਕਰਦੇ ਨੇ। ਜੀ ਜੀ, ਉਹ ਰੀਜ਼ਨ ਇਹ ਪੇਸ਼ ਕਰਦੇ ਨੇ ਕਿ ਜੀ ਛੋਟੀ ਵੱਖੀ ਇਸ ਗੱਲ ਹੋਣੀ ਚਾਹੀਦੀ ਕਿ ਖਾਸੀ ਥੋੜ੍ਹਾ, ਤੇ ਜੋ ਖਾਸੀ ਥੋੜ੍ਹਾ ਤਾਂ ਦੁੱਧ ਵੀ ਥੋੜ੍ਹਾ ਦੇਸੀ। ਇਹ ਕਿੱਥੋਂ ਦੀ ਥਿਊਰੀ ਹੈ ਕਿ ਖਾਵੇ ਥੋੜ੍ਹਾ ਤਾਂ ਦੁੱਧ ਗਣਾ ਦੇਵੇ? ਇਹ ਸਾਰਾ ਕੰਮ ਹੀ ਨਹੀਂ, ਆਮ ਲੋਕਾਂ ਨੂੰ ਪਤਾ। ਜੀ ਜੀ, ਜਿਹੜੀ ਛੋਟੀ ਵੱਖੀ ਹੋਏਗੀ ਨਾ ਜੀ, ਜੀ ਜੀ, ਉਸ ਮੱਝ ਦੀ ਇੱਕ ਪਸਲੀ ਵੱਡੀ ਹੋਏਗੀ, ਗਣੀ ਹੋਏਗੀ। ਅੱਛਾ, ਦੁਨੀਆਂ ਨਾਲੋਂ ਇੱਕ ਪਸਲੀ ਜ਼ਿਆਦਾ ਹੋਏਗੀ। ਉਸ ਮੈਂ ਦਾ ਪਿੰਜਰ ਜਿਹੜਾ ਹੈ ਨਾ ਜੀ, ਜੀ ਜੀ, ਉਹ ਜ਼ਿਆਦਾ ਮਜ਼ਬੂਤ ਹੋਏਗਾ। ਅੱਛਾ, ਉਹ ਮੈਂ ਅਗਾਂਹ ਤੱਕ ਸੂਏ ਗਣੇ ਸੂਏਗੀ। ਇਹ ਇੱਕ ਨਿਸ਼ਾਨੀ ਹੈ ਛੋਟੀ ਵੱਖੀ ਦੀ। ਛੋਟੀ ਵੱਖੀ ਤਾਂ ਪਸੰਦ ਕੀਤੀ ਜਾਂਦੀ, ਉਹ ਵੈਸੇ ਵੀ ਚਰਾਈ ਵਗੈਰਾ ਸਫ਼ਰ ਵੀ ਜ਼ਿਆਦਾ ਕਰੇਗੀ। ਮਤਲਬ ਜਿਸ ਵੇਲੇ ਉਹਦਾ ਪਿੰਜਰ ਦੇ ਵਿੱਚ ਇੱਕ ਪਸਲੀ ਜ਼ਿਆਦਾ ਹੋਏਗੀ ਤੇ ਉਹ ਤਾਂ ਮੁੜ ਜ਼ਿਆਦਾ ਕੰਮ ਕਰੇਗੀ ਨਾ, ਸਾਰਾ ਕੰਮ ਹੀ ਜ਼ਿਆਦਾ ਕਰੇਗੀ, ਐਕਸਟਰਾ ਕੰਮ ਕਰੇਗੀ। ਤਾਂ ਛੋਟੀ ਵੱਖੀ ਸਾਨੂੰ ਗਣੀ ਪਸੰਦ ਕਰਨੀ। ਜ਼ਬਰਦਸਤ ਜੀ, ਮੀਆਂ ਸਾਹਿਬ ਇਸ ਮੱਝ ਦੇ ਬਾਰੇ। ਇਹ ਮੱਝ ਨੁਕਰੀ ਮੱਝ ਹੈ ਜੀ। ਅੱਛਾ, ਇਹ ਨੁਕਰੀਆਂ ਮੱਝਾਂ ਦੇ ਵਿੱਚ ਇਹ ਹੋਏਗਾ ਕਿ ਆਹ ਜਿਹੜਾ ਸਿੰਘ ਹੈ ਨਾ, ਇਹ 22 ਸੂਏ ਮੈਂ ਸੂ ਗਈ ਤੇ ਸਿੰਘ ਇੱਕ ਵਾਰੀ ਨਹੀਂ ਵੱਡਿਆ। ਅੱਛਾ, ਇਹ ਅਗਲੇ ਪਾਸੇ ਵੜਾਵਾਂ ਲਿਆ ਸੀ, ਅੱਗੇ ਖੱਬੀ ਕੁੱਡੀ, ਮਤਲਬ ਪਿਛਾ ਨਹੀਂ ਲਿਜਾਣੀ, ਅਗਲੇ ਪਾਸੇ ਲਿਆ ਸੀ। ਇਹ ਨੁਕਰੀ ਇਹ। ਅੱਛਾ, ਦੂਸਰੀ ਗੱਲ ਇੱਕ ਹੋਰ ਭੁੱਲ ਗਏ ਜੀ ਜੀ, ਮੱਝ ਦੇ ਜਿਹੜੇ ਅਗਲੇ ਪੈਰ ਹੁੰਦੇ ਨਾ ਜੀ, ਆਹ ਪੈਰ ਇਹ ਬਾਹਰੇ ਹੋਣੇ ਚਾਹੀਦੇ। ਅੱਛਾ, ਮੋਟਾ ਹੋਣੇ ਚਾਹੀਦੇ, ਬਾਹਰੇ ਹੋਣੇ ਚਾਹੀਦੇ। ਸਮਝ ਆਉਂਦੀ ਪਈ?
ਹੁਣ ਇਹਦੇ ਬਾਰੇ ਉਹਨਾਂ ਦਾ ਰੀਜ਼ਨ ਇਹ ਹੁੰਦਾ ਸੀ ਕਿ ਪੁਰਾਣੇ ਜ਼ਮਾਨੇ ਵਿੱਚ ਜਿਸ ਦਰਿਆ ਆਉਂਦੇ ਆ ਨਾ ਜੀ ਜੈ ਤੇ ਦਰਿਆਵਾਂ 'ਚ ਆਉਂਦਾ ਸੀ ਅੱਟ ਜੈ ਤੇ ਅੱਟ ਹੀ ਮੱਝਾਂ ਖੁੱਭ ਜਾਂਦੀਆਂ ਆਈਆਂ ਤੇ ਜਿਹੜੀ ਮੱਝ ਜਿਹੜੀ ਹੈ ਨਾ ਜੀ ਉਹ ਖੁੱਭ ਜਾਂਦੀ ਸੀ ਪਤਲੇ ਪੈਰ ਵਾਲੀ ਕੱਢਣ ਲੱਗਾ ਪੈਰ ਤੁੜ ਜਾਂਦਾ ਅੱਛਾ ਹਾਂ ਇਹ ਮੋਟੇ ਪੈਰ ਵਾਲੀ ਇਹ ਰੀਜ਼ਨ ਮੋਟੇ ਮੋਹਲਾ ਮੋਹਲਿਆਂ ਵਾਲੇ ਪੈਰੋਂ ਬੰਨੇ ਆਉਂਦੇ ਨਾ ਕਿ ਅਗਲੇ ਦੁਰੇ ਬੜੇ ਮੋਟੇ ਤੇ ਮੋਟੇ ਪੈਰ ਆ ਜੈ ਇਹ ਰੀਜ਼ਨ ਇਹ ਆਉਂਦਾ ਕਿ ਮੱਝ ਦਾ ਅਗਲਾ ਪੈਰ ਜਿਹੜਾ ਨਾ ਜੀ ਉਹ ਥੁੱਲਾ ਹੋਵੇ ਬਾਹਰਾ ਹੋਵੇ ਖੁਰ ਵੀ ਬਾਹਰਾ ਹੋਵੇ ਇਹ ਰੀਜ਼ਨ ਇਹਦਾ ਜ਼ਬਰਦਸਤ ਹੋ ਗਿਆ ਅੱਛਾ ਸਰ ਇਹ ਦੱਸ ਰਹੇ ਹੋ ਕਿ 22 ਸੂਬੇ ਮੱਝ ਸੂ ਚੁੱਕੀ ਹੈ 22 ਸੂਬੇ ਪਿਓਰ 22 ਸੂਬੇ ਮੱਝ ਸੂ ਗਈ ਹੈ ਅਨਾ ਗੱਬਣ ਹੈ ਹੁਣ 21 ਸੂਬੇ ਸੂ ਗਈ ਹੈ ਅੱਛਾ ਬਈਵਾਂ ਸੂਆ ਗੱਬਣ ਉਹ ਮੈਂ ਕੰਡੀ ਜ਼ਬਰਦਸਤ ਹੋ ਗਿਆ ਮਾਸ਼ਾਅੱਲਾ ਮਤਲਬ ਕਿ ਨੀਲੀ ਦੀ ਇਹ ਖਾਸੀਅਤ ਹੈ ਖੂਬੀ ਹੈ ਕਿ ਇਹ ਤੁਸੀਂ ਹੁਣ ਵੇਖ ਲਓ ਤੁਸੀਂ ਉੱਤੋਂ ਬੰਦਾ ਕੋਈ ਆਵੇ ਜੇ ਤੁਸੀਂ ਇਸ 8ਵੇਂ 7ਵੇਂ ਸੂਏ ਤੋਂ ਵੱਧ ਰੁਕ ਇਹਦੀ ਸੂ ਵੇਖ ਲਓ ਜੀ ਜੀ ਸੂ ਛੋਟੀ ਨੀਲੀ ਮੈਂ ਰਾਵੀ ਦੀ ਮਾਂ ਜੋ ਵੀ ਸੂ ਬਾਦ ਬਾਦ ਇਹਦਾ ਗਿੱਟਾ ਲੱਗੀ ਪਈ ਹੋਵੇ ਜ਼ਬਰਦਸਤ ਹੋ ਗਿਆ ਮਤਲਬ ਇਹ ਆਈਡੀਅਲ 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 ਮਾਂ ਜੀ ਇਹ ਮਾਂ ਜੀ ਗੰਡੀ ਮਾਂ ਜੀ ਅੱਛਾ ਗੰਡੀ ਨਸਲ ਦੀ ਅੱਛਾ ਇਹ ਵੀ ਮਾਂ ਜੀ 14ਵੇਂ ਸੂਏ ਜੇ ਅੱਛਾ ਮਾਸ਼ਾਅੱਲਾ ਇਸ ਤਰ੍ਹਾਂ ਬੜਾ ਕਰਦੇ ਹਾਂਜੀ ਜੀ ਇਹ ਵੀ 14ਵੇਂ ਸੂਏ ਮੱਝ ਜੇ ਮਾਸ਼ਾਅੱਲਾ ਇਸ ਦਾ ਹਲੇ ਤੱਕ ਵੀ ਚੱਡਾ ਛੁੱਡਾ ਬੜਾ ਮਜ਼ਬੂਤ ਬੜਾ ਇਸ ਨੇ ਆਪਣਾ ਮੇਨਟੇਨ ਕੀਤਾ ਅਸੀਂ ਨਾ ਘਣਾ ਨਹੀਂ ਇਹਨਾਂ ਨੂੰ ਐਕਸਟਰਾ ਖਵਾਉਂਦੇ ਜੀ ਅੱਛਾ ਮਤਲਬ ਅਸੀਂ ਇਹਨੂੰ ਐਕਸਟਰਾ ਨੂੰ ਖਵਾਤੇ ਤੇ ਦੁੱਧ ਅਸੀਂ 20 ਲੀਟਰ ਲੈ ਤੇ ਤੇ ਵੇਚੀਏ ਕਿੱਥੇ ਅੱਛਾ 150 ਰੁਪਏ ਦਾ ਦੁੱਧ ਦਿੰਦਾ ਹੁੰਦਾ ਇੱਕ ਮੈਂ ਹੋਰ ਗੱਲ ਵੀ ਕਰਨਾ ਚਾਹਨਾ ਜੀ ਆਦੇ ਜਿਹੜੇ ਨਾ ਮੇਰੇ ਜਿਹੜੇ ਹਨ ਕਿਸਾਨ ਜੀ ਜੀ ਉਹ ਇਹ ਹੈ ਕਿ ਜਿਸ ਬੰਦੇ ਦੇ ਕੋਲ ਇੱਕ ਇੱਕ ਮੱਝ ਹੈ ਜਾਂ ਦੋ ਮੱਝਾਂ ਨੇ ਜੀ ਉਹ ਕਿਉਂ ਦੁੱਧ ਵੇਚਦੇ ਨੇ ਆਦਾ ਤੇ ਵੇਚਦੇ ਤੇ 5 ਲੀਟਰ ਦੁੱਧ ਵੇਚ ਦਿੱਤਾ ਤੇ 750 ਰੁਪਏ ਲੈ ਲਿਆ ਜੀ 750 ਰੁਪਏ ਦੇ ਨਾਲ ਉਹ 750 ਰੁਪਏ ਨਾਲ 5-6 ਬੰਦਾ ਦੀ ਕਿਵੇਂ ਸਾਲਣ ਪੱਕ ਜਾਏਗਾ ਇੱਕ ਡੰਗ ਵੀ ਕਾਣਾ ਨਹੀਂ ਹੁੰਦਾ ਜੀ ਤੇ ਦੁੱਧ ਦੋਵੇਗਾ ਤੇ ਦੁੱਧ ਦਾ 10 ਤੋਂ 15 ਬੰਦੇ ਜਿਹੜਾ ਨਾ ਸਵੇਰ ਸ਼ਾਮ ਦੁੱਧ ਪੀ ਲੈਣਗੇ ਦਹੀਂ ਬਣ ਜਾਏਗੀ ਘਿਓ ਬਣ ਜਾਏਗਾ ਦੁੱਧ ਬੱਚੇ ਪੀ ਲੈਣਗੇ ਜੀ ਇਹ ਵੇਚ ਦਿਓਗੇ ਤੇ ਆਖਦੇ ਨੇ ਕਿ ਨਹੀਂ ਦੁੱਧ ਅਸੀਂ ਜੀ ਵੇਚਦੇ ਤੇ ਪੈਸੇ ਲੈਣੇ ਪੈਸੇ ਲੈ ਤੇ ਤੂੰ ਸਾਰੂ ਬਰੂ ਵਾਲੇ ਬੱਚਿਆਂ ਨੂੰ ਜ਼ਹਿਰ ਪਵਾਉਣਾ ਜੀ ਜਿਹੜਾ ਬੰਦਾ ਅਫੋਰਡ ਨਹੀਂ ਕਰ ਸਕਦਾ ਜੀ ਸ਼ਹਿਰ ਚ ਹੈ ਜੀ ਕੋਸ਼ਿਸ਼ ਤੁਹਾਨੂੰ ਵੀ ਕਰਨੀ ਚਾਹੀਦੀ ਹੈ ਕਿ ਉਹ ਵੀ ਇੱਕ ਆਦੇ ਜਿਹੜਾ ਨਾ ਜਦੋਂ 4-5 ਬੰਦੇ ਇਕੱਠੇ ਹੋ ਤੇ ਆਦੇ ਇੱਕ ਛੋਟੀ ਜਿਹੀ ਕਲੋਨੀ ਬਣਾ ਲਵਣ ਬੈਂਸ ਕਲੋਨੀ ਬਣਾ ਲਵਣ ਵਾੜਾ ਬਣਾ ਲਵਣ ਜੀ ਆਦੇ ਬੱਚਿਆਂ ਤੋਂ ਵੱਧ ਕੀ ਚੀਜ਼ ਹੈ ਇਸੇ ਤਰ੍ਹਾਂ ਆਦੇ ਬੱਚਿਆਂ ਤੁਸੀਂ ਜ਼ਹਿਰ ਪਵਾਉਂਦੇ ਪਏ ਨੇ ਜੀ ਤੇ ਜੋ ਉਹ ਤਾਂ ਚਲੋ ਮਜਬੂਰੀ ਬਣ ਗਈ ਤੇ ਜਿਹੜੇ ਪਿੰਡਾਂ ਦੇ ਬੰਦੇ ਨੇ ਮੈਂ ਤਾਂ ਉਹ ਹੈਰਾਨ ਆ ਕਿ ਪਤਾ ਨਹੀਂ ਉਹ ਕਿਉਂ ਦੁੱਧ ਵੇਚ ਦਿੰਦੇ ਨੇ ਜੀ ਐਕਸਟਰਾ ਦੁੱਧ ਹੋਵੇ ਤਾਂ ਤੁਸੀਂ ਵੇਚ ਦਿਓ ਜੀ ਤੁਹਾਡੇ ਕੋਲ ਹੈ ਹੀ 4-5 ਕਿਲੋ ਤੇ ਤੁਸੀਂ ਸ਼ਾਮੀ ਵੀ ਬੱਚਿਆਂ ਨੂੰ ਪਵਾਓ ਵੱਡਲੇ ਵੀ ਬੱਚਿਆਂ ਨੂੰ ਪਵਾਓ ਤੁਹਾਨੂੰ ਸਬਜ਼ੀ ਲਵਣ ਦੀ ਜਾਂ ਘਿਓ ਆਪਣਾ ਬਾਸਮਤੀ ਬਨਾਸਮਤੀ ਲਵਣ ਦੀ ਜ਼ਹਿਰ ਖਵਾਉਣ ਦਾ ਫਾਇਦਾ ਹੈ ਜਾਂ ਦਹੀਂ ਵੀ ਕਰਦੀ ਲੱਸੀ ਵੀ ਕਰਦੀ ਉਹ ਗੱਲ ਹੈ ਨਾ ਬਣੀ ਕਿ ਮੌਲਵੀ ਮਰੇ ਕਜ਼ਾ ਨਾਲ ਮੈਂ ਕਿਹਾ ਮਰਾ ਰਜ਼ਾ ਨਾਲ ਜਾਂ ਤੁਸੀਂ ਰਜ਼ਾ ਨਾਲ ਕਿਉਂ ਮਰਦੇ ਨੇ ਮੌਲਵੀ ਤਾਂ ਕਜ਼ਾ ਨਾਲ ਮਰਨ ਹਾਂ ਜਿਹੜੇ ਉੱਥੇ ਪਏ ਨਹੀਂ ਇਹ ਤੁਹਾਡਾ ਬੜਾ ਅੱਛਾ ਮਸ਼ਵਰਾ ਹੈ ਕਿ ਕਮ ਸੇ ਕਮ ਹਰ ਬੰਦੇ ਨੂੰ ਆਪਣੇ ਘਰ ਵਾਸਤੇ ਇੱਕ ਅੱਧਾ ਜਾਨਵਰ ਲੈ ਆਦੇ ਘਰ ਵਾਸਤੇ ਦੁੱਧ ਨਹੀਂ ਵੇਚਣਾ ਚਾਹੀਦਾ ਆਦੇ ਤੋਂ ਵੱਧ ਹੋਵੇ ਤਾਂ ਦੁੱਧ ਵੇਚਣਾ ਚਾਹੀਦਾ ਇਹ ਬਾਲਾਂ ਨੂੰ ਦੁੱਧ ਨਹੀਂ ਪਵਾਉਂਦੇ ਜੀ ਉਮਰਾਂ ਅੱਗੇ 80 ਸਾਲ ਤੋਂ ਘੱਟ ਤੇ ਪਾਕਿਸਤਾਨ ਦੇ 60 ਸਾਲ ਤੇ ਆ ਗਈਆਂ ਜੀ ਹੁਣ 40 ਸਾਲ ਤੇ ਹੋ ਗਈਆਂ ਨੇ ਜਿਸ ਤਰ੍ਹਾਂ 40 ਸਾਲ ਤੋਂ ਬੰਦਾ ਅਗਾ ਲੱਗਦਾ ਹੈ ਨਾ ਜੀ ਉਸ ਨੂੰ ਹਵਾ ਨਿਕਲ ਜਾਂਦੀ ਹਾਰਟ ਅਟੈਕ ਹੋਇਆ ਜੀ ਕੀ ਪਤਾ ਹਾਰਟ ਅਟੈਕ ਹੋ ਜੀ ਉਹ ਤੁਸੀਂ ਬੱਚਿਆਂ ਨੂੰ ਤਾਂ ਜ਼ਹਿਰ ਖਵਾਉਂਦੇ ਪਏ ਨੇ ਬਨਾਸਪਤੀ ਲੈ ਤੇ ਦੁੱਧ ਤੁਸੀਂ ਜਿਹੜਾ ਤੁਹਾਨੂੰ ਅੱਲਾ ਨੇ ਨੂਰ ਦਿੱਤਾ ਹੈ ਉਹ ਤੁਸੀਂ ਵੇਚੀ ਆਉਂਦੇ ਨੇ ਇਸੇ ਤਰ੍ਹਾਂ ਇਹਨਾਂ ਤੇ ਥੋੜੇ ਗੌਰ ਕਰਨ ਮਿਹਰਬਾਨੀ ਕਰਨ ਇਹ ਦੁੱਧ ਵੇਚਿਆਂ ਦੇ ਨਾਲ ਭੁੱਖਾ ਨਹੀਂ ਭਜਦੀਆਂ ਬਾਲਾਂ ਨੂੰ ਪਵਾਓ ਜੀ ਇਸ ਵਾਸਤੇ ਅੱਲਾ ਨੇ ਦਿੱਤਾ ਹੈ ਬੱਚਿਆਂ ਨੂੰ ਪਵਾਓ ਨਾ ਜ਼ਿੰਦਗੀਆਂ ਅਰੂ ਮਰੂ ਦੁੱਧ ਵੇਚਦੇ ਤੇ ਸਾਰੇ ਜਿਹੜਾ ਨਾ ਜੀ ਉਹ ਡਾਕਟਰਾਂ ਦੇਣਾ ਆਪਾਂ ਡਾਕਟਰ ਹਸਪਤਾਲ ਜਾਂ ਭਰਨੇ ਨੇ ਜੀ ਤੁਸੀਂ ਬੱਚਿਆਂ ਨੂੰ ਪਵਾਓ ਅੱਛਾ ਮੀਆਂ ਸਾਹਿਬ ਐਂਡ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸ਼ੁਕੀਨਾਂ ਨੂੰ ਸ਼ੁਕੀਨਾਂ ਨੂੰ ਮੈਂ ਮੈਸੇਜ ਇਹ ਦੇਣਾ ਚਾਹਨਾ ਜੀ ਜੀ ਕਿ ਮਿਹਰਬਾਨੀ ਕਰ ਤੇ ਜਿਹੜੀ ਪਿਓਰ ਚੀਜ਼ ਹੈ ਨਾ ਜੀ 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 ਉਹਨੂੰ ਪਿਓਰ ਰੱਖਣ ਅੱਛਾ ਰਾਵੀ ਨੂੰ ਰਾਵੀ ਰੱਖਣ ਜੀ ਜੀ ਨੀਲੀ ਨੂੰ ਨੀਲੀ ਰੱਖਣ ਜੀ ਜੀ ਦੋਵੇਂ ਬਰੀਡਾਂ ਇਹ ਅੱਛੀਆਂ ਨੇ ਜੀ ਜੀ ਉਹਨਾਂ ਦੀਆਂ ਹੋਰ ਕੁਆਲਟੀਆਂ ਨੇ ਜੀ ਜੀ ਇਹਦੇ 'ਚ ਹੋਰ ਕੁਆਲਟੀਆਂ ਨੇ ਇਸੇ ਤਰ੍ਹਾਂ ਨੀਲੀ ਦੀ ਮੱਝ ਜਿਹੜੀ ਹੈ ਨਾ ਜੀ ਉਹ ਗਵਾਲ ਵਾਸਤੇ ਉਹ ਦੁੱਧ ਵਾਸਤੇ ਬਣੀ ਹੋਈ ਉਹ ਲੰਬੇ ਸੂਏ ਵਾਸਤੇ ਬਣੀ ਹੋਈ ਉਹ ਪੂਰੀ ਜ਼ਿੰਦਗੀ ਚੱਲ ਜਾਂਦੀ ਹੈ ਬੰਦੇ ਦੇ ਨਾਲ ਇੱਕ ਮਾਂ ਹੋਵੇ ਤਾਂ ਬੰਦੇ ਦੀ ਸਾਰੀ ਜ਼ਿੰਦਗੀ ਲੱਭ ਨਿਭ ਜਾਂਦੀ ਹੈ ਉਹਦੇ ਨਾਲ ਜੀ ਤੇ ਜਿਹੜੀ ਰਾਵੀ ਦੀ ਮੱਝ ਹੈ ਜੀ ਜੀ ਉਹ ਵਕਤੀ ਤੌਰ ਤੇ ਦੁੱਧ ਵੀ ਦਿੰਦੀ ਹੈ ਤੇ ਉਹ ਗੋਸ਼ਤ ਵੀ ਦਿੰਦੀ ਹੈ ਉਹ ਵੀ ਅੱਲਾਹ ਤਾਲਾ ਦੀ ਇੱਕ ਨਿਮਤ ਹੈ ਜੀ ਦੁੱਧ ਵੀ ਖੁਰਾਕ ਹੈ ਗੋਸ਼ਤ ਵੀ ਖੁਰਾਕ ਹੈ ਗੋਸ਼ਤ ਵੀ ਖੁਰਾਕ ਹੈ ਜੀ ਤੇ ਮੁਕਾਬਲੇ ਛੱਡ ਦਿਓ ਕਿ ਨੀਲੀ ਚੰਗੀ ਹੈ ਕਿ ਰਾਵੀ ਚੰਗੀ ਹੈ ਕਿ ਫਲਾਣੀ ਚੰਗੀ ਹੈ ਉਹ ਚੰਗੀ ਹੈ ਇਹ ਚੰਗੀ ਹੈ ਮਤਲਬ ਇਹ ਅੱਛੀ ਨਹੀਂ ਹੈ ਇਹ ਹੈ ਮੁਕਾਬਲਾ ਅੱਲਾਹ ਨਾਲ ਮੁਕਾਬਲਾ ਅੱਛਾ ਸਰ ਅੱਛਾ ਇੱਕ ਚੀਜ਼ ਜਿਹੜੀ ਨਾ ਇਹਨਾਂ ਦੇ ਉੱਤੇ ਇਸ ਦੇ ਨਾਲ ਅਸੀਂ ਕਲੋਜ਼ਿੰਗ ਕਰਦੇ ਹਾਂ ਕਿ ਕਿਆ ਮੱਝ ਦੀ ਆਪਣਾ ਸਟਰਕਚਰ ਡਿਵੈਲਪਮੈਂਟ ਦੇ ਵਿੱਚ ਏਰੀਆ ਦਾ ਅਸਰ ਹੁੰਦਾ ਏਰੀਆ ਦਾ ਬਿਲਕੁਲ ਅਸਰ ਹੁੰਦਾ ਅੱਛਾ ਮਸਲਨ ਏਰੀਆ ਦੇ ਵਿੱਚ ਜਿਹੜੀ ਮੱਝ ਜਿਸ ਜਿਸ ਤੇ ਮਤਲਬ ਇੱਕ ਇੱਕ ਮੱਝ ਜਿਹੜੀ ਹੈ
उस मां प्यो की इतने पैदा हुई है दरिया के विच और एक जी किसी होर जगह से पैदा हुई है दोवें स्ट्रक्चर वाइज या खूबसूरती वाइज बराबर हो नहीं फर्क पै जाएगा। अच्छा जमन तो मामे एको जी पर जिस तुसी उस आबो हवा जी जी चली जाएंगे ना जी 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 वह मज फर्क पा जाएंगे साढ़े लोग जेडे ना जी मंडी बाउदीन आए या सियालकोट आए या होर बंदे जो खरीदते हैं मजा जी जी वो इतनी समझ लै जाते हैं तो जिस वेल उत्थे लै जाते हैं तो वह चार पाँच साल बाद आधा सारा हुलिया स्ट्रक्चर चेंज कर जाती। अच्छा पछाणी नहीं जाती पछाणी जाती हूँ तुम बंदे की मिसाल ला लो जो इतों वाला बंदा है जोटा लै जो इतों वाला बंदा है उस वो कराची चला जाएगा तो ओना होर मतलब वो वाला जिस्म नु कर कर देगा मतलब है कि एरिया दा बड़ा रोला जो एरिया दा ही फर्क बाद लेनी है इथे आना ही पैना ए जदों भी नीली दे शौक करना ना दरिया नीली दे विच जावना पएगा ऐसे तरह क्योंकि अल्लाह ताला ने एक जगह बना दी है ना जी कि इथे मज पैदा होनी है इथे मज पैदा होनी है जिस तरह तुसी दस रहे कि चुलुस्तान दे विच हुण जिहड़ा चुलुस्तान है जी चुलुस्तान दे चुलुस्तानी गां ने डेवलप होना है उत्थे बढ़ना है उत्थे छेड़ तों निकलणगे उत्थे गावां अच्छियां बढ़नगियां जबरदस्त हो गया नीली दे मज्जां नीली तों ही बढ़नगियां जी राजनपुरी बकरा उत्थे राजनपुरी बकरा जिहड़ा ना जी राजनपुर लभसी तुहानूं ते जिहड़ा हैगा चुलुस्तान आपणा की सद्दे ने कजला कजला ओह तुहानूं सरगोधे लभेगा मतलब अल्लाह पाक ने तकसीमा कर तकसीमा कर दित्तियां ने जिथे जिथे वो है हिसाब का सड़ा ना जी उन्हें जबरदस्त ए मस्तानी मज है जी। अच्छा छोटी पैड़ी मज है छोटी पैड़ी दुध ज्यादा दिंदी है दुनिया नालों आ साड़ी मीणी मज है। अच्छा बरीक मज मीणी। अच्छा मीणियां नीली विच है ने ना है नीली। अच्छा। नीली जी मीणी बड़ा पसंद किया जाता है। अच्छा जी आ देने एक मीणी मैं दरिया तू पार खड़ी हो ना जी जी तो तुसी उरार खलो ते सौदा कर लो। अच्छा हाँ जबरदस्त एक कहावत है। अच्छा नीली दे विच रंग भी दसी जाओ जरा मज्जे बारे दसी जाओ थोड़ा जा रंग भी दसी जाओ रंग जेड़ा ए लाडी मज है जी। अच्छा ये हुण तीसरा सुवा सुई है जबरदस्त हो गया इंदा जरा मुंह उधर करे हां मुंह उरा उन एक जना उधर जे ना जी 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 उन दे विच रंग जेड़े ना वो पंज कल्याण भी होंदे ने काले भी होंदे ने खचिटियां ते रत्ते रंग भी होंदे लाल कैलियां बगियां कैलियां भी होंदे ने रतियां कैलियां मैं ज्यादा सोहणी लगदियां ने जिन्हां दे मुछ बग्गी होवे चीन होवन रतियां कैलियां होवन वो मैं शहजादियां होंदियां ने चंगियां होंदियां ने। अच्छा मतलब खूबसूरत ज्यादा पंज कल्याण जेहड़ी मैं मुछ बग्गी होएगी चीर डींगा चीन होएगा जी जी खब्बा चीन जिन्हों पसंद है खब्बा जी अख बग्गी होवे वो मैं लाख डेढ़ लाख रुपया उन जी मैं दो जांदी उनकी खूबसूरती ज्यादा होंदी जबरदस्त हो गया। अच्छा ए दस रहे हो माज दा की नाम दस रहे लाडी जी लाडी लाडी जबरदस्त हो गया ए मैं रांझी जी पहलन अच्छा हुण सुआ पवाई खड़ी है। अच्छा इंदा मुंह उधर करया जे रांझी दा मुंह। अच्छा ए भी अपनी होम ब्रीड है। हां जी होम ब्रीड जी बस ठीक हो गया ए मैं जेड़ी है ना जी ए भी होम ब्रीड है जी ए जोटे दी है अपना सांदर जोटे दी थी है मियां मम्मा दा मलाले के खोल लिया। अच्छा ए इस उधर करया मुंह रख पहले पास खोल दे मुंह रख जबरदस्त हो गया। अच्छा ए भी उम्रीड है। हाँ जी ए करनल जोटे दी दी है जी। अच्छा करनल दी। अच्छा एक करनल दा रिजल्ट किस तरह तुसी पाया करनल रिजल्ट बहुत अच्छा रिजल्ट। अच्छा क्योंकि करनल जेड़ा है ना जी ओदे हाइट भी कहंदे ने कि नीली दे अपना सन्ने दी हाइट भी अच्छी है। हाँ जी साइड हाइट भी अच्छी। अच्छा ए करनल जोटे दी दी है जी। ए सुआवी वाला जोटा है उंदी दी है। अच्छा करड़िया में ही अच्छा इन्हां दे विच एक चीज आ रही है ओ क्योंकि मैनूं भी काफी पता चल रहा है मैनूं गिफ्ट कीती है जोटी हुंदी। अच्छा उस दा करिया जे इधर मुंह उहदा मुंह पहली दा मुंह रख ए जोटी जिहड़ी गिफ्ट हुई जबरदस्त माशाअल्लाह ठीक हो गया नौकरी मैं दी पहला सुहा हूं सुई है ये छोटे की बहन जे प्यो। अच्छा मैं जी डूडी हुई खोती चौगी हो गई माशाल्लाह
ਇਹਦਾ ਵੀ ਤੁਸੀਂ ਸਿੰਘ ਵੇਖ ਲਓ ਇਹ ਵੀ ਅਗਲੇ ਪਾਸੇ ਸਿੰਘ ਲਿਆਂਦੀ ਪਈ ਮਾਂ ਤਰ੍ਹਾਂ ਮਗਰ ਨਹੀਂ ਜਾਣਾ ਤੇ ਨੱਕ ਚ ਮਿੱਡ ਹੈ ਜੀ ਮਿੱਡ ਹਾਂਜੀ ਇਹ ਮੈਂ ਜੀ ਨਿਸ਼ਾਨੀ ਹੁੰਦੀ ਨੀਲੀ ਦੀ ਜ਼ਬਰਦਸਤ ਹੋ ਗਿਆ ਅੱਛਾ ਇਹ ਇਸ ਦਾ ਨਾ ਥੋੜਾ ਜਿਹਾ ਅਡਰ ਔਰ ਥੰਮ ਜਿਹੜਾ ਨਾ ਅਗਲਾ ਥੋੜਾ ਜਿਹਾ ਟੋਰਿਆ ਜੀ ਅੱਛਾ ਇਹ ਮੀਆਂ ਸਾਹਿਬ ਨੇ ਜਿਹੜਾ ਦੱਸਿਆ ਮਸ਼ਾ ਕਲਾ ਚੜਾ ਕਿਉਂਕਿ ਇਹ ਤੇ ਹੁਣ ਹੋ ਗਈ ਨਾ ਹਾਂਜੀ ਨੀਅਰ ਟੂ ਡਰਾਈ ਹੈ ਹਾਂਜੀ ਆ ਵੇਖੋ ਨਾ ਜੀ ਇਹ ਮੈਂ ਤੁਸੀਂ ਅੱਡੀ ਪੁੱਠਾ ਜੀ ਕੁੱਡਾ ਜੀ ਮਾਸ਼ਾਅੱਲਾ ਜ਼ਬਰਦਸਤ ਹੋ ਗਿਆ ਅੱਛਾ ਅੱਗੇ ਆਓ ਜੀ ਇਹ ਨੁਕਰੀ ਆ ਗਈ ਜੀ ਜੇ ਵੱਡੀ ਨੁਕਰੀ ਆ ਗਈ ਇਹ ਗੰਡੀ ਮੱਝ ਆ ਗਈ ਪਹਿਲੇ ਪਾਸੇ ਅੱਛਾ ਗੰਡੀ ਵੀ ਪਹਿਲੇ ਹੋ ਗਈ ਹਾਂਜੀ ਅੱਛਾ ਇਹ ਮੈਂ ਮੋਰ ਹੈ ਜੀ ਮੋਰ ਜੋਟੀ ਮੇਰੇ ਨੁਕਰੇ ਜੋਟੀ ਦੀ ਹੈ ਪਹਿਲਣ ਅੱਛਾ ਮਤਲਬ ਹੁਣ ਕ੍ਰਾਸ ਹੋਣ ਦੇ ਹੈ ਅੱਛਾ ਇਸ ਦੀ ਉਮਰ ਕਿੰਨੀ ਹੋ ਗਈ ਇਹ ਮੈਂ ਜੇ ਦੁੰਦੀ ਨਹੀਂ ਹੋਈ ਹੁਣ ਜਾਂ ਹੋ ਗਈ ਹੋਵੇ ਤਾਂ ਹੋ ਗਈ ਅੱਛਾ ਅੱਛਾ ਮਤਲਬ ਇਹ ਕਿ ਤੁਸੀਂ ਦੁੰਦੀਆਂ ਹੀ ਕ੍ਰਾਸ ਕਰਵਾਉਂਦੇ ਹਾਂ ਦੁੰਦੀਆਂ ਜੀ ਦੁੰਦੀਆਂ ਅੱਛਾ ਜ਼ਬਰਦਸਤ ਇਹ ਮੈਂ ਰਾਂਝੀ ਮੈਂ ਜੀ ਥੋੜੀ ਕੱਦੂ ਛੋਟੀ ਮੈਂ ਚੰਗੀ ਹੈ ਅੱਛਾ ਨਸਲੀ ਮੈਂ ਬਰੀਕ ਮੈਂ ਜ਼ਬਰਦਸਤ ਹੋ ਗਿਆ ਇਹ ਮੈਂ ਸਾਡੀ ਮਲੂਕੀਆਂ ਚ ਹੋਏ ਅੱਛਾ ਅੱਡੀ ਪੁੱਠਾ ਮੈਂ ਫਲ ਸੜ ਦਿੱਤਾ ਸੀ ਇੱਧਰ ਕਰਿਆ ਜੀ ਮੈਂ ਮੋਰ ਖੁੱਡਾ ਪੁੱਠਾ ਵੇਖੋ ਨਾ ਜੀ ਜੀ ਹਾਂ ਸਿੰਘਾਂ ਦੀ ਬਹੁਤ ਹਾਂ ਇਹ ਮੈਂ ਚੱਪੀ ਮੈਂ ਜੀ ਇਹ ਵੀ ਮੈਂ ਚੰਗੀ ਮੈਂ ਇਹ ਮੈਂ ਉਠਾ ਅੱਛਾ ਇਹ ਖੀਰ ਮੈਂ ਜੀ ਖੀਰ ਮੈਂ ਚੋਂ ਇਹ ਖੀਰ ਵੀ ਬਲੱਡ ਲਾਈਨ ਬੋਦਲਾ ਬਲੱਡ ਲਾਈਨ ਹੈ ਹਾਂ ਜੀ ਬੋਦਲਾ ਬਲੱਡ ਲਾਈਨ ਭਰਾ ਭਰਾ ਇਹ ਖੀਰ ਮੈਂ ਜੀ ਮਾਸ਼ਾਅੱਲਾ ਇਹ ਮੈਂ ਸਾਡੀ ਜਿਹੜੀ ਨਾ ਜੀ ਇਹ ਹੈ ਸ਼ਿੰਗਾਰ ਮੈਂ ਅੱਛਾ ਸ਼ਿੰਗਾਰ ਮੈਂ ਜੀ ਇਹਦਾ ਥੋੜਾ ਥਾਂ ਨੂੰ ਪਹਿਲੇ ਤੇ ਸੱਟ ਲੱਗ ਗਈ ਸੀ ਉਹ ਥਣ ਸਹੀ ਹੈ ਵੈਸੇ ਉਹ ਪਾਟ ਗਿਆ ਸੀ ਉਹ ਥੱਲੇ ਵਗ ਜਾਂਦਾ ਸੀ ਜੀ ਹਾਂ ਥੋੜਾ ਵੱਡਾ ਲੱਗ ਰਿਹਾ ਉਹ ਥੋੜੇ ਵੱਡਾ ਤਾਂ ਲੱਗਦਾ ਤੇ ਇਹ ਸ਼ਿੰਗਾਰ ਮੈਂ ਜੀ ਤੀਸਰਾ ਸਵੇਰ ਸੂਮਣ ਆਇਆ ਜੀ ਲੈਂਦੀ ਹੈ ਕੁਝ ਦਿਨ ਅੱਛਾ ਮਾਸ਼ਾਅੱਲਾ ਤੇ ਇਹ ਮੈਂ ਸਾਡੀ ਡੋਲੀਆਂ ਮੈਂ ਚੋ ਹੈ ਅੱਛਾ ਇਹ ਘਰ ਦੀ ਬਰੀਡ ਹੈ ਹਾਂਜੀ ਅੱਛਾ ਇਹ ਇਹ ਵੀ ਸੂਮਣ ਵਾਲੀ ਹੈ ਅੱਛਾ ਇਹ ਰਤੀਆਂ ਚੋ ਹਾਂਜੀ ਰਤੀਆਂ ਚੋ ਜ਼ਬਰਦਸਤ ਮਾਸ਼ਾਅੱਲਾ ਇਹ ਮੱਝ ਜਿਹੜੀ ਨਾ ਜੀ ਆਪਣੀ ਕਰਨਲ ਦੀ ਧੀ ਹੈ ਅੱਛਾ ਹਾਂਜੀ ਮਤਲਬ ਕਰਨਲ ਨੇ ਹਾਈਟ ਤੇ ਜ਼ਬਰਦਸਤ ਬਣਾਈ ਹੈ ਹਾਂਜੀ ਤੇ ਇਹ ਮੈਂ ਪੁਰਾਣੀਆਂ ਮਈਆਂ ਦੀ ਇਹ ਵੀ 10ਵੇਂ 12ਵੇਂ ਸੂ ਇਹ ਵੀ ਨੁਕਰੀਆਂ ਚੋ ਹੈ ਅੱਛਾ ਇਹ ਮੈਂ ਖੜੀ ਇਹ ਮੈਂ ਜਿਹੜੀ ਪਹਿਲੀ ਹੈ ਪਲਾਡੀ ਮੈਂ ਅੱਗੇ ਵੇਖੀ ਹੈ ਜੀ ਲਾਡੀ ਇਹ ਪਹਿਲੀ ਕਬੂਤਰੀ ਮੈਂ ਖੜੀ ਹੈ ਜ਼ਬਰਦਸਤ ਹੋ ਗਿਆ ਮਾਸ਼ਾਅੱਲਾ ਔਰ ਇਹ ਤੁਹਾਡੀ ਆਮਨ ਵਾਲੀ ਜਿਹੜੀ ਹੈ ਫਿਊਚਰ ਹਾਂ ਇਹ ਆ ਫਿਊਚਰ ਖੜਾ ਜੀ ਅੱਛਾ ਅੱਛਾ ਆ ਜਿਹੜੀ ਮੈਂ ਆ ਨਹੀਂ ਇਹ ਘਰ ਦੇ ਬਰੀਡਰਾਂ ਦੀਆਂ ਸਾਰੀਆਂ ਮਤਲਬ ਇਹ ਵੀ ਇਸੇ ਤਰ੍ਹਾਂ ਹੀ ਜਾਂਦੀਆਂ ਨੇ ਚਰਾਈ ਤੇ ਜਿਸ ਹਾਂਜੀ ਸਾਰੇ ਚਰਾਈ ਤੇ ਮਾਲ ਸਾਰੇ ਚਰਾਈ ਤੇ ਜ਼ਬਰਦਸਤ ਹੋ ਗਿਆ ਔਰ ਇਹ ਇਹ ਮੈਂ ਮਸਤਾਨੀ ਮੈਂ ਜੀ ਇਹ ਹੁਣ ਦੂਸਰਾ ਸੂਆ ਸੂ ਸੀ ਅੱਛਾ ਤੀਸਰਾ ਸੂਆ ਸੂ ਸੀ ਮਾਸ਼ਾਅੱਲਾ ਇਹ ਮੈਂ ਨੁਕਰੀ ਮੈਂ ਨਹੀਂ ਆਪਣੇ ਕੋ ਵੱਡੀ ਜੀ ਉਹਦਾ ਇੱਕ ਪਹਿਲਾ ਜੋਟਾ ਮੈਂ ਰੱਖਾ ਹਾਂ ਅੱਛਾ ਮਸਤਾਨਾ ਬਲੱਡ ਲਾਈਨ ਚੋਂ ਜਿਹੜਾ ਬਾਈ ਅਲੀ ਇਮਰਾਨ ਦੇ ਮਸਤਾਨਾ ਹੀ ਮਸਤਾਨਾ ਜੋਟਾ ਨਹੀਂ ਹੈ ਜੀ ਉਸ ਬਲੱਡ ਲਾਈਨ ਚੋਂ ਆ ਉਹ ਜੋਟਾ ਉਹ ਨੁਕਰੀ ਤੇ ਕ੍ਰਾਸ ਹੋਇਆ ਦੇ ਵਿੱਚੋਂ ਜੰਮਾ ਨੁਕਰਾ ਤੇ ਉਹ ਨਹੀਂ ਹੈਗਾ ਇਹ ਧੀਆਂ ਨੇ ਕੀ ਪ੍ਰੋਡਕਸ਼ਨ ਰਹੀ ਇਸ ਦੀ ਇਹ ਵੀ ਜੀ 20 ਪਲੱਸ ਅੱਛਾ 20 ਪਲੱਸ ਹਾਂ 20 ਪਲੱਸ 20 ਪਲੱਸ ਵਾਲੇ ਜਾਨਵਰ ਬਹੁਤ ਅੱਛੇ ਨੇ ਹਾਂ 20 ਪਲੱਸ 20 ਪਲੱਸ ਰੱਖ ਕਿਉਂਕਿ ਚੰਦ ਜਾਨਵਰ ਹੁੰਦੇ ਨੇ ਜਿਹੜੇ ਇਸ ਪ੍ਰੋਡਕਸ਼ਨ ਤੇ ਹਾਂਜੀ ਅੱਜ ਵੇਖ ਲਓ ਕਿ ਮੈਂ ਪਿਛਲਾ ਪੈਰ ਪਿਛਾ ਹੀ ਰੱਖੇਗੀ ਅਗਾ ਉੱਤੇ ਨਹੀਂ ਰੱਖਣਾ ਟੋਰ ਤੇ ਮੈਂ ਵੇਖ ਲਵਾਂ ਮੇਰਾ ਸਰ ਬਹੁਤ ਸ਼ੁਕਰੀਆ ਮਿਹਰਬਾਨੀ